वरिंदर जी जसवीर कुदनी नामे कर दिता गया तो एडवोकेट वरिंदर गोयल में लोग जानना चाहते हैं कि आखिर वरिंदर गोयल में ही टिकट क्यों दी गई। तो ना तो किसी नामे किया गया पार्टियां दे भी इस तरह नहीं होया करता। लांबे करन दा कोई सवाल नहीं। जसवीर कुदनी साडा भरा है मना ले हुण रुस्से नहीं मना ले रुस्से नहीं। कांग्रेस दा मुख्यमंत्री दा दावेदार रजिंदर कौर भट्ट ने लहरे हल्के चो ही वित्त मंत्री रहे परमिंदर ढींसा पर अफसोस कि अज भी लहरा हल्के दे लोग उन्हां बुनियादी सहूलतां नूं तरस रहे ने कि ये दोनों आगू ही जिम्मेवार ने लहरे दा विकास ना हो। वरिंदर गोयल अपने आप को जे तो राजनीतिक तौर पर लाइए तो मैं इन्हों जो सब तो अपने आप को उपर दे रहा मुंडे ढींसा साहब का भी रहा भी मुंडा जित गए सारी दुनिया में वरिंदर वकील जे 5 साल सेवा नहीं कर सकया तो अगला इलेक्शन नहीं लड़ेगा। ਅਸੀਕਾਲ ਤੁਸੀਂ ਜੁੜੇ ਹੋਏ ਹੋ ਸਰਲੇਖ ਦੇ ਨਾਲ ਮੈਂ ਹਾਂ ਸੁਖੀ ਮੰਗਾਣੀਆਂ। ਗੱਲ ਕਰਦੇ ਹਾਂ ਲਹਿਰਾ ਵਿਧਾਨ ਸਭਾ ਹਲਕੇ ਦੀ। 2022 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਹਰ ਹਲਕੇ ਦੇ ਵਿੱਚ ਵੱਡੀ ਪੱਧਰ ਤੇ ਚੋਣ ਸਰਗਰਮੀਆਂ ਤੇਜ਼ ਨੇ। ਜਦੋਂ ਅਸੀਂ ਲਹਿਰੇ ਹਲਕੇ ਦੀ ਗੱਲ ਚੱਲਦੀ ਹੈ ਲਹਿਰੇ ਹਲਕੇ ਨੂੰ ਬੇਸ਼ੱਕ ਇੱਥੇ ਮੁੱਖ ਮੰਤਰੀ ਮਿਲੇ ਵਿੱਤ ਮੰਤਰੀ ਮਿਲੇ ਹੋਰ ਵੱਡੇ ਵੱਡੇ ਮੰਤਰੀ ਮਿਲੇ ਪਰ ਅਫਸੋਸ ਕਿ ਲਹਿਰੇ ਹਲਕੇ ਦੇ ਲੋਕ ਅੱਜ ਵੀ बुनियादी सहूलतों तरस रहे हैं। इस बार आम आदमी पार्टी वालों एडवोकेट वरिंदर गोयल जी को टिकट उम्मीदवार ऐलाना गया। मेरे नाल मौजूद ने करदे गलबात स्वागत है इस लेख चैनल का धन्यवाद। वरिंदर जी जसवीर कुदनी लांबे कर दिता गया तो एडवोकेट वरिंदर गोयल को लोग जानना चाहते हैं कि आखिर वरिंदर गोयल को ही टिकट क्यों दी गई। देखो ना तो किसी को लांबे किया गया जी पार्टियां दे विच इस तरह नहीं होया करता। लांबे करन दा कोई सवाल नहीं। जसवीर कुदनी साडा भरा है छोटा सत्कार योग आगू है आम आदमी पार्टी का। मना ले हुण रुस्से नहीं मना ले रुस्से नहीं मन जाणगे। हाँ बिल्कुल देखो यह टिकट देना पार्टी का एक अधिकार है। पार्टी ने देखना हुंदा बहुत कुछ देखना हुंदा पार्टी ने बड़े सर्वे करवाउंदी है पार्टी बड़े तरीकों के नाल अपने ये निश्चित करती है भी कौन बंदा इत्थे जित सकदा है किहदी स्थिति मजबूत हो सकती है। वो पार्टी ने बड़ा देख सोच विचार तो बाद देख के पार्टी ने टिकट दिती है। किसी नूं लांबे नहीं किया टिकट ना देना किसी नूं लांबे करन दा नहीं हुंदा। टिकट देना ना देना कोई गल नहीं है कोई लांबे नहीं है। पार्टी का सत्कारयोग आगू है केजरीवाल जी ने भगवंत मान जी ने उन्हों सारी गलबात की उन्हों गल करके ही टिकट दिती गई है। सो इस तरह का कोई मसला नहीं है। मैं शुरुआत में गल की कि लहरे हल्के कांग्रेस का मुख्यमंत्री का दावेदार रजिंदर कौर भट्टल मिले लहरे हल्के चो ही वित्त मंत्री रहे ने परमिंदर ढींसा पर अफसोस कि अज भी लहरा हल्के लोग उन्हां बुनियादी सहूलतों को तरस रहे ने। 70-75 साल की आज़ादी तो बाद अज तक तुसीं मानदे हो भी लहरे का विकास हो गया। मैं ये भी कह सकता कि ये दोनों आगू ही जिम्मेवार ने लहरे का विकास ना होने आपस के रल के इलैक्शन लड़ते रहे जी शुरू तो लैके जी। मैं 1992 के चोन लड़ी सी जी 1992 तो बाद मैं देख रहा 30 साल के दोनों ने रल के ईवन इतों तक सी गल कि मैडम भट्टल नूं पुछ के टिकट देंदे रहे ढींसा साहब जी। जग जहर है गल ये कोई स्टेजी गल नहीं है जा कोई मैं चैनल पर बैठ के गल नहीं कर रहा जग जहर है। तुसी सड़क दे जांदे किसी बंदे नूं पुछ लो पार्लियामेंट अकाली दल जीतदा रहा जी असैम्बली कांग्रेस जीतती रही इन्ना फर्क हुण कदे उही वोटां उही लोग सारा कुछ उही है उहदे मुताबक टिकट उधर दे दिंदे सी उह चक के वोटां उधर पवा दिंदे सी। सो इस करके इन दोनों की जिहड़ी आपसी मेलजोल थी आपसी सांझ बना रखी थी
उस सांझ ने ही हल्के लहरे का विकास नहीं होन दिता, विकास इन्होंने किया नहीं क्योंकि उधर समझौता कर लेंदी थी उधर उन्होंने समझौता कर लेंदी सी। सो इस समझौते के तहत इन्होंने लहरे हल्के का विनाश किया, विकास नहीं किया। जिवें तुसीं जिक्र किया बुनियादी सहूलतां, सब तो बड़ी हैरानी की गल कि पीण वाले पानी के लिए लोगों नूं धरने लाने पे। पीण वाली पानी तो सब तो बड़ी वो है, जरूरत है, उहदे लई लोगों नूं धरने लाने पे। लोग धरने ते बैठे, असीं संगती वाले तो पानी आउंदा रजवाहे दे राहीं, असीं खुद जाके दी सफाई करवाई, पर फिर भी डेढ़ महीना तक लोग पीण दे पानी की बूंद बूंद तो तरसते रहे। एक किते जदों तुसीं लहरे दे विच एंट्री करदे हो, नहर दा पुल उत्थों एंट्री हुंदी है, वह नहर दा पुल टुट गया, वह पुल टुट गया तो एक महीने तक लोग 12 किलोमीटर चक्कर कढ के आउंदे रहे। चलो लोगों ने धरने लाए, पुल का काम शुरू हो गया, पुल बन गया, पुल बन गया। हुण पुल ग्राउंड लेवल तो फुट डेढ़ फुट स्लैब उच्ची होंदी है, वह दोवें पासे अप्रोच रोड बनानी सी 30-30 फुट मात्र जी, 30-30 फुट सड़क। तुसी हैरानी की गल यह है कि 30-30 फुट सड़क नहीं बन सकी। उस सड़क नूं बनाउण दे लई हाई कोर्ट दे विच साडे मरहूम साडा बेटा ही उह अनिल एडवोकेट सी ते इक दीपक जैन जी थे जी जी, उन्हां नूं हाई कोर्ट दे विच पहुँच करनी पई। उन्हां ने हाई कोर्ट दे विच जाके केस पाया ते हाई कोर्ट ने 6 महीने हाई कोर्ट दे विच लग गए जी। हाई कोर्ट ने डीसी नूं तलब किया, एक्शन PWD नूं तलब किया। मेरा कहन तो भाव 30-30 फुट सड़क, सारी 60 फुट की सड़क नूं बनाउण दे लई शहर की एंट्री दे एंट्री पॉइंट ते हाई कोर्ट दे विच लोगों नूं जाना पिया। वह क्यों, ये तो आउंदे नहीं थे जिहड़े रीप्रजेंट करते सी हल्के लहरे नूं। एक तो हल्का इंचार्ज बने हुए थे, एक MLA बने हुए थे, ये तो आउंदे नहीं थे। जे तो यह आउंदे शहर दे विच एंट्री होंदी तां इन्हां नूं दुख तकलीफ का पता लगता। ਇਹ ਤਾਂ ਜਿੱਤ ਕੇ ਹਾਰ ਕੇ ਜਾ ਕੇ ਚੰਡੀਗੜ੍ਹ ਬਹਿ ਜਾਂਦੇ ਆ। ਹੁਣ ਇੱਥੇ 3 ਮਹੀਨੇ ਵੋਟਾਂ ਪਿੱਛੇ ਆਏ ਨੇ, ਹੁਣ ਇਹਨਾਂ ਨੂੰ ਇੱਥੇ ਵੀ ਬਸ ਵੋਟਾਂ ਪਿੱਛੇ ਮੰਗਦੇ ਤਾਂ ਤੁਰੇ ਫਿਰਦੇ ਆ, ਪਰ ਘੁੱਟਣ ਮਹਿਸੂਸ ਹੁੰਦੀ ਇਹਨਾਂ ਦਾ, ਜੀ ਨਹੀਂ ਲੱਗਦਾ ਇੱਥੇ। ਸੋ ਇਹ ਇਸ ਕਰਕੇ ਇਹ ਵਿਨਾਸ਼ ਦਾ ਕਾਰਨ ਹੈ, ਵਿਕਾਸ ਇੱਥੇ ਨਾ ਦੀ ਕੋਈ ਚੀਜ਼ ਨਹੀਂ ਹੋਈ। ਆਮ ਆਦਮੀ ਪਾਰਟੀ ਨੇ ਬੇਸ਼ੱਕ ਪੰਜਾਬ ਪੱਧਰ ਦੇ ਉੱਤੇ ਬਹੁਤ ਸਾਰੀਆਂ ਗਰੰਟੀਆਂ ਦਿੱਤੀਆਂ ਨੇ। ਐਡਵੋਕੇਟ ਵਰਿੰਦਰ ਗੋਇਲ, ਲਹਿਰੇ ਹਲਕੇ ਲਈ ਕਿਹੜੇ ਏਜੰਡੇ ਤੈਅ ਕਰਕੇ ਲੋਕਾਂ ਦੇ ਵਿੱਚ ਜਾ ਰਹੇ ਨੇ ਕਿ ਵੀ ਜੇ ਆਮ ਆਦਮੀ ਪਾਰਟੀ ਸਰਕਾਰ ਆ ਜਾਂਦੀ ਹੈ, ਤੁਸੀਂ ਇੱਥੋਂ MLA ਬਣ ਜਾਂਦੇ ਹੋ, ਤਾਂ ਲਹਿਰੇ ਹਲਕੇ ਦੇ ਵਿੱਚ ਕੀ ਮੇਨ ਏਜੰਡੇ ਰੱਖੋਗੇ ਕਿ ਸਾਡੀ ਤੁਹਾਡੀਆਂ ਆਹ ਸਮੱਸਿਆਵਾਂ ਸੀ ਮੈਂ ਪਹਿਲ ਦੇ ਆਧਾਰ 'ਤੇ ਹੱਲ ਕਰੂੰਗਾ? ਸਭ ਤੋਂ ਮੇਨ ਹੈ ਜਿਹੜੀ ਹੈ ਇੱਥੇ, ਇੱਕ ਤਾਂ ਪੜ੍ਹਾਈ ਦੀ ਐਜੂਕੇਸ਼ਨ ਫੈਸਿਲਿਟੀ, ਇੱਕ ਮੈਡੀਕਲ ਫੈਸਿਲਿਟੀ ਜੀ, ਦੋਹਾਂ ਦੇ ਵੱਲ ਵਿਸ਼ੇਸ਼ ਧਿਆਨ ਦੇਵਾਂਗੇ ਕਿਉਂਕਿ ਜ਼ਰੂਰਤ ਇਸ ਗੱਲ ਦੀ ਹੈ ਜੇ ਬੱਚੇ ਪੜ੍ਹੇ ਹੋਣਗੇ ਜੀ। ਮਾਂ ਪਿਓ ਦੀ ਬਹੁਤ ਵੱਡੀ ਚਿੰਤਾ ਕਿ ਮੇਰਾ ਬੱਚਾ ਪੜ੍ਹੇ ਜੀ, ਪਰ ਪੜ੍ਹਾਈ ਦੇ ਲਈ ਲੋਕਾਂ ਕੋਲ ਸਾਧਨ ਕੋਈ ਨਹੀਂ ਹੈਗੇ, ਇੰਨੀ ਇੱਥੇ ਆਮਦਨ ਨਹੀਂ, ਪਛੜਿਆ ਪਾਉਣਾ। ਜਦੋਂ ਕਿਸੇ ਕੋਲ ਪੈਸਾ ਨਹੀਂ ਬੱਚਿਆਂ ਨੂੰ ਪੜ੍ਹਾ ਨਹੀਂ ਸਕਦਾ, ਬੱਚੇ ਉਹੀ ਨੇ, ਕੋਈ ਪਟਿਆਲੇ ਚੰਡੀਗੜ੍ਹ ਦੇ ਬੱਚੇ ਇਕੱਲੇ ਡਾਕਟਰ ਬਣਦੇ ਆ, ਬੱਚੇ ਉਹੀ ਨੇ, ਉਹੀ ਬੱਚੇ ਇੱਥੇ ਹੀ ਪੜ੍ਹ ਸਕਦੇ ਨੇ ਜੇ ਉਹਨਾਂ ਨੂੰ ਫੈਸਿਲਿਟੀ ਮਿਲੇ, ਉਹੀ ਬੱਚੇ ਇੰਟੈਲੀਜੈਂਟ ਨੇ। ਸੋ ਮੈਡੀਕਲ ਫੈਸਿਲਿਟੀ ਅਤੇ ਐਜੂਕੇਸ਼ਨ ਫੈਸਿਲਿਟੀ ਵੱਲ ਵਿਸ਼ੇਸ਼ ਧਿਆਨ ਦੇ ਕੇ, ਸਾਡੇ ਇੱਥੋਂ ਤੱਕ ਹੈ ਜੇ ਕਿਸੇ ਨੇ, ਇਹ ਸਾਡੇ ਹੋਸਪਿਟਲ ਨੇ ਨਾ ਜਿਹੜੇ, ਇਹ ਰੈਫਰ ਹੋਸਪਿਟਲ ਨੇ, ਇੱਥੇ ਪੇਸ਼ੈਂਟ ਨੂੰ ਲੈ ਕੇ ਜਾਂਦੇ ਨੇ ਰੈਫਰ ਟੂ ਸੰਗਰੂਰ, ਰੈਫਰ ਟੂ ਪਟਿਆਲਾ ਜੀ, ਇੱਥੇ ਨਾ ਤਾਂ ਕੋਈ ਡਾਕਟਰ ਆ, ਬੜਾ ਅੱਡਾ ਬੇਟਾ, ਸਾਰੇ ਇਹੀ ਹਾਲ ਹੈ। ਇਸ ਕਰਕੇ ਮੈਡੀਕਲ ਫੈਸਿਲਿਟੀ ਅਤੇ ਐਜੂਕੇਸ਼ਨ ਫੈਸਿਲਿਟੀ ਸਭ ਤੋਂ ਪ੍ਰਾਇਓਰਟੀ 'ਤੇ ਰਹੇਗਾ ਜੀ, ਕਿਉਂਕਿ ਜੇ ਬੱਚੇ, ਕੋਈ ਬੱਚਾ ਮਾਂ ਬਾਪ ਪੜ੍ਹਾ ਵੀ ਲੈਂਦਾ ਬੱਚੇ ਨੂੰ, ਅੱਖਾਂ ਸਕਾਲਾ ਹੋ ਕੇ, ਅੱਗੇ ਬੇਰੁਜ਼ਗਾਰੀ ਮੂੰਹ ਅੱਡੀ ਖੜ੍ਹੀ ਆ, ਫਿਰ ਬੱਚੇ ਡਿਪਰੈਸ਼ਨ 'ਚ ਚਲੇ ਜਾਂਦੇ ਆ, ਬੱਚੇ ਗਲਤ ਕੰਮਾਂ 'ਚ ਪੈ ਜਾਂਦੇ ਆ। ਮਾਂ ਪਿਓ ਕਹਿੰਦੇ ਨੇ ਅਸੀਂ ਸਾਰੀ ਉਮਰ ਦੀ ਕਮਾਈ ਬੱਚੇ 'ਤੇ ਲਾ ਤੀ, ਬੱਚੇ ਨੂੰ ਇਹ ਹੁੰਦਾ ਮੈਂ ਆਪਣੇ ਮਾਂ ਬਾਪ ਦਾ ਸਹਾਰਾ ਨਹੀਂ ਬਣ ਸਕਿਆ, ਉਸ ਗੱਲ 'ਤੇ ਕਲੈਸ਼ ਹੋ ਜਾਂਦਾ। ਸੋ ਜੇ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਹੈ ਉਹ ਫਰੀ ਹੋਏਗੀ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਕਰਕੇ ਦਿਖਾਇਆ ਕੇਜਰੀਵਾਲ ਜੀ ਨੇ ਜੀ, ਕਿ ਸਾਰੀ ਉੱਥੇ ਜਿਹੜੀ ਐਜੂਕੇਸ਼ਨ ਫਰੀ ਹੈ, ਜਦੋਂ ਐਜੂਕੇਸ਼ਨ ਫਰੀ ਹੈ, ਮਾਂ ਬਾਪ ਦੇ ਸਿਰ 'ਤੇ ਕੋਈ ਬੋਝ ਨਹੀਂ, ਅਤੇ ਬੱਚੇ ਚੰਗੇ ਪੜ੍ਹ ਲਿਖ ਲਏ, ਅੱਗੇ ਉਹਨਾਂ ਨੂੰ ਰੁਜ਼ਗਾਰ ਮਿਲ ਗਿਆ, ਅਤੇ ਅੱਗੇ ਮੈਡੀਕਲ ਫੈਸਿਲਿਟੀ ਦੀ ਹੈ ਉਹ ਸਾਰੀ ਉੱਥੇ ਫਰੀ ਕੀਤੀ ਹੋਈ ਹੈ, ਉਹਨਾਂ ਨੇ ਸਾਰੀ ਫੈਸਿਲਿਟੀ ਮਿਲ ਗਈ।
ਸੋ ਕਿਸੇ ਦੇ ਦਿਮਾਗ 'ਤੇ ਕੋਈ ਵਜਨ ਨਹੀਂ ਰਹੇਗਾ। ਇਸ ਤੋਂ ਬਿਨਾਂ ਜਿਵੇਂ 18 ਸਾਲ ਦੀ ਮਹਿਲਾ ਦੇ ਲਈ ਕੀਤਾ, ਉਹ ਵੀ ਸਾਰਾ ਪਹਿਲਾਂ ਕਰਕੇ ਦਿਖਾਇਆ ਹੋਇਆ। ਇਸ ਕਰਕੇ ਆਮ ਆਦਮੀ ਪਾਰਟੀ 'ਤੇ ਲੋਕ ਯਕੀਨ ਕਰਦੇ ਆ। ਇਸੇ ਕਰਕੇ ਪੂਰੇ ਪੰਜਾਬ ਦੇ ਵਿੱਚ ਇੱਕ ਬਦਲਾਅ ਦੀ ਗੱਲ ਚੱਲ ਰਹੀ ਜੀ, ਔਰ ਬਦਲਾਅ ਹੋਏਗਾ। ਲਹਿਰੇ ਹਲਕੇ ਤੋਂ ਰਜਿੰਦਰ ਕੌਰ ਭੱਠਲ, ਸਾਬਕਾ ਮੁੱਖ ਮੰਤਰੀ। ਦੂਸਰੇ ਪਰਿੰਦਰ ਸਿੰਘ ਢੀਂਡਸਾ, ਸਾਬਕਾ ਵਿੱਤ ਮੰਤਰੀ। ਤੀਸਰੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਗੋਬਿੰਦ ਸਿੰਘ ਲੌਂਗੋਵਾਲ, ਸਾਬਕਾ ਮੰਤਰੀ ਨੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ। ਵਰਿੰਦਰ ਗੋਇਲ ਆਪਣੇ ਆਪ ਨੂੰ ਕਿੱਥੇ ਦੇਖਦਾ? ਵਰਿੰਦਰ ਗੋਇਲ ਆਪਦੇ ਆਪ ਨੂੰ ਜੇ ਤਾਂ ਰਾਜਨੀਤਿਕ ਤੌਰ 'ਤੇ ਲਾਈਏ ਤਾਂ ਮੈਂ ਇਹਨਾਂ 'ਚੋਂ ਸਭ ਤੋਂ ਆਪਦੇ ਆਪ ਨੂੰ ਉੱਪਰ ਦੇਖਦਾ। ਜੇ ਦੂਜੇ ਲੋਟ ਜਾਈਏ, ਭਾਈ ਅਰਬਾਂਪਤੀ ਬੰਦੇ ਨੇ, ਅਮੀਰ ਬੰਦੇ ਨੇ, ਇਹਨਾਂ ਨੇ ਦੁਨੀਆ ਜਿਵੇਂ ਦੇਖੀ ਹੈ, ਤੁਹਾਨੂੰ ਪਤਾ ਹੀ ਹੈ ਵੀ ਕੀ ਕੁਛ ਕੀਤਾ ਹੋਇਆ ਜੀ, ਕਿਸ ਤਰੀਕੇ ਦੇ ਨਾਲ ਇਹਨਾਂ ਨੇ ਬੜੀਆਂ ਵੱਡੀਆਂ ਪ੍ਰੋਪਰਟੀਆਂ, ਦੌਲਤਾਂ ਬਣਾਈਆਂ ਹੋਈਆਂ ਨੇ, ਉਸ ਮਸਲੇ 'ਚ ਮੈਂ ਇਹਨਾਂ ਤੋਂ ਆਪਣੇ ਆਪ ਨੂੰ ਨੀਚੇ ਦੇਖਦਾ ਜੀ। ਪਰ ਮੈਂ ਇਹ ਸਮਝਦਾ ਲੋਕ ਸ਼ਕਤੀ ਜੋ ਹੈ ਉਹ ਸਭ ਤੋਂ ਵੱਡੀ ਤਾਕਤ ਹੈ। ਇਹ ਲੋਕ ਹੀ ਨੇ ਜਿਸ ਨੂੰ ਚੱਕ ਕੇ ਫਰਸ਼ ਤੋਂ ਅਰਸ਼ 'ਤੇ ਲੈ ਜਾਂਦੇ ਆ, ਅਰਸ਼ ਤੋਂ ਫਰਸ਼ 'ਤੇ ਲਿਆਉਂਦੇ ਆ। ਲੋਕ ਸ਼ਕਤੀ ਮੇਰੇ ਨਾਲ ਹੈ, ਲੋਕਾਂ ਦੀ ਤਾਕਤ ਮੇਰੇ ਨਾਲ ਹੈ, ਇਸ ਕਰਕੇ ਮੈਂ ਇੱਕ ਚਰਚਾ ਦਾ ਵਿਸ਼ਾ ਤੁਹਾਡੇ ਬਾਰੇ ਇਹ ਚੱਲਦੀ ਹੈ, ਕਹਿੰਦੇ ਵੀ ਪਿਛਲੇ ਜਿਹੜੇ MC ਦੀਆਂ ਚੋਣਾਂ ਹੋਈਆਂ ਨੇ ਉਹਦੇ ਵਿੱਚ ਵਰਿੰਦਰ ਗੋਇਲ ਨੇ ਝੰਡੀ ਗੱਡੀ, ਉਹ ਦੱਸੋ ਮਾੜਾ ਕੀ ਕਹਿੰਦੇ। ਇੱਕ ਕਾਰਨ ਇਹ ਮੰਨਿਆ ਜਾਂਦਾ ਵੀ ਯਾਰ ਵਰਿੰਦਰ ਗੋਇਲ ਜੀ ਨੂੰ ਟਿਕਟ ਇਸ ਲਈ ਦਿੱਤੀ ਗਈ ਹੈ ਕਿ ਜਿਹੜੀ ਸ਼ਹਿਰੀ ਵੋਟ ਹੈ, ਪਿੰਡਾਂ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਦਾ ਰੁਝਾਨ ਹੈ ਕਿ ਸ਼ਹਿਰੀ ਵੋਟ ਨੂੰ ਪ੍ਰਭਾਵਿਤ ਕਰਨ ਦੇ ਲਈ ਐਡਵੋਕੇਟ ਵਰਿੰਦਰ ਗੋਇਲ ਲਿਆਂਦਾ ਗਿਆ। ਕਾਰਨ ਇਹੀ ਮੰਨਦੇ ਨੇ ਕਿ MC ਦੀਆਂ ਚੋਣਾਂ ਦੇ ਵਿੱਚ ਵਰਿੰਦਰ ਗੋਇਲ ਦੀ ਜਿਹੜੀ ਅੱਛੀ ਪਰਫੋਰਮੈਂਸ ਰਹੀ, ਕੀ ਉਹ ਸਾਰੀ ਕੀ ਗੱਲ ਸੀ? ਦੇਖੋ ਪਿੰਡਾਂ ਦੇ ਵਿੱਚ ਵੀ ਜਿੱਥੇ ਤੱਕ ਤਲਕ 30 ਸਾਲ ਤੋਂ ਮੈਂ ਵਿਚਰ ਰਿਹਾ, ਪਾਰਟੀ ਦੀ ਵੋਟ ਉੱਥੇ ਹੈਗੀ ਹੈ ਜੀ। ਜਿਹੜੀ ਸ਼ਹਿਰ ਦੇ ਵਿੱਚ ਨਗਰ ਕੌਂਸਲ ਦੀ ਇਲੈਕਸ਼ਨ ਹੁੰਦੀ ਗੱਲ ਆ, ਉਹ ਝੰਡੀ ਮੈਂ ਨਹੀਂ, ਲੋਕਾਂ ਨੇ ਗੱਡੀ। ਇਹਨਾਂ ਨੇ ਹਰ ਸੰਭਵ ਕੋਸ਼ਿਸ਼ ਕੀਤੀ ਜੀ, ਔਰ ਸਾਰੇ ਮਿਲ ਗਏ। ਹੁਣ MLA ਜਿਹੜਾ ਹੁੰਦਾ ਹਲਕੇ ਦਾ, ਉਹਦੀ ਡਿਊਟੀ ਬਣਦੀ ਹੈ ਕਿ ਆਪਦੀ ਪਾਰਟੀ ਦੇ ਬੰਦੇ ਖੜ੍ਹੇ ਕਰੇ ਨਗਰ ਕੌਂਸਲ ਦੇ ਇਲੈਕਸ਼ਨ ਦੇ ਵਿੱਚ ਜੀ। ਇੱਥੇ ਨਾ ਤਾਂ ਢੀਂਡਸਾ ਸਾਹਿਬ ਨੇ ਕੀਤੇ, ਨਾ ਅਕਾਲੀ ਦਲ ਨੇ ਕੀਤੇ, ਨਾ ਕਿਸੇ ਹੋਰ ਪਾਰਟੀ ਨੇ ਕੀਤੇ। 15 ਦੇ 15 ਬੰਦੇ ਅਸੀਂ ਹਲਕਾ ਲਹਿਰਾ ਵਿਕਾਸ ਮੰਚ ਵੱਲੋਂ ਖੜ੍ਹੇ ਕੀਤੇ। ਇਹਨਾਂ ਨੇ ਉਹ ਹਰ ਸੰਭਵ ਕੋਸ਼ਿਸ਼ ਕੀਤੀ, ਸਾਡੇ 15 ਨੰਬਰ ਵਾਰਡ ਦੇ ਕਾਗਜ਼ ਵੀ ਰੱਦ ਕਰਾਏ, ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ। ਜਿਹੜਾ ਵੀ ਕੋਈ ਨਜਾਇਜ਼ ਤਰੀਕਾ ਦੁਨੀਆ 'ਤੇ ਹੋ ਸਕਦਾ ਉਹ ਅਪਣਾਇਆ ਇਹਨਾਂ ਨੇ, ਪਰ ਲੋਕਾਂ ਨੇ ਬਹੁਤ ਵੱਡਾ ਸਮਰਥਨ ਦਿੱਤਾ, ਸਾਡੇ ਬੰਦੇ ਜਿੱਤ ਗਏ। ਫਿਰ ਇਹਨਾਂ ਨੇ ਜਿਹੜੀ ਨਵੀਂ ਗੱਲ ਕੀਤੀ ਉਹ ਤਾਂ ਤੁਹਾਨੂੰ ਪਤਾ ਹੀ ਆ, ਉਹ ਕਦੇ ਹੋਈ ਨਹੀਂ ਇਤਿਹਾਸ ਦੇ ਵਿੱਚ ਕਿ ਬੰਦੇ ਜਿੱਤ ਗਏ ਹੋਣ, 3 ਘੰਟੇ ਜਸ਼ਨ ਮਨਾ ਲਏ ਹੋਣ ਅਤੇ ਜਦੋਂ ਸਰਟੀਫਿਕੇਟ ਲੈਣਗੇ ਉਹਨਾਂ ਨੂੰ ਹਾਰੇ ਹੋਏ ਡਿਕਲੇਅਰ ਕਰਤਾ, ਕਾਂਗਰਸੀਆਂ ਨੂੰ ਜਾ ਕੇ ਸਰਟੀਫਿਕੇਟ ਦੇ। ਸੋ ਇਸ ਤਰੀਕੇ ਦੇ ਨਾਲ ਇਹ ਝੰਡੀ ਜੋ ਗੱਡੀ ਆ ਉਹ ਲੋਕਾਂ ਨੇ ਗੱਡੀ ਹੈ। ਪਾਰਟੀ ਨੇ ਇਹ ਦੇਖ ਕੇ ਕਿ ਲੋਕ ਸ਼ਕਤੀ ਕਿੱਥੇ ਖੜ੍ਹੀ ਹੈ, ਲੋਕ ਸ਼ਕਤੀ ਨੂੰ ਟਿਕਟ ਦਿੱਤੀ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਵਜੋਂ ਭਗਵੰਤ ਮਾਨ ਨੂੰ ਚਿਹਰਾ ਬਣਾਇਆ ਜਾਂਦਾ। ਲੋਕ ਅੱਜ ਭਗਵੰਤ ਮਾਨ ਨੂੰ ਇਸੇ ਕਰਕੇ ਪਿਆਰ ਕਰਦੇ ਨੇ ਕਿ ਭਗਵੰਤ ਮਾਨ ਟਿਕਿਆ ਰਿਹਾ। ਜਿਉਂ ਹੀ ਮਨਪ੍ਰੀਤ ਕਾਂਗਰਸ ਜਾਣ ਦੀ ਪਹਿਲ ਕਰਦਾ PP ਪਾਰਟੀ ਦੇ ਵਿੱਚੋਂ, ਭਗਵੰਤ ਮਾਨ ਨੇ ਆਮ ਆਦਮੀ ਪਾਰਟੀ 'ਚ ਪੈਰ ਧਰ ਲਿਆ ਅਤੇ ਉਸ ਤੋਂ ਬਾਅਦ ਟਿਕੇ ਰਹੇ, ਬਹੁਤ ਸਾਰੇ ਨੂੰ ਆਫਰ ਵੀ ਆਉਂਦੇ ਰਹੇ। ਦੂਸਰੇ ਪਾਸੇ ਇਸੇ ਹਲਕੇ ਤੋਂ ਪਰਮਿੰਦਰ ਸਿੰਘ ਢੀਂਡਸਾ ਵਿੱਤ ਮੰਤਰੀ ਨੇ, ਦਿੱਲੀ ਦੀਆਂ ਬਰੂਹਾਂ 'ਤੇ ਕਿਸਾਨ ਮਜ਼ਦੂਰ ਏਕਤਾ ਦਾ ਨਾਰਾ ਬੁਲੰਦ ਹੋਇਆ, ਪਰ ਕੈਪਟਨ ਨੂੰ ਕਾਂਗਰਸ ਨੇ ਲਾਂਭੇ ਕੀਤਾ ਕਿ 4.5 ਸਾਲ ਪੌਣੇ 5 ਸਾਲ ਉਹਨੇ ਕੱਖ ਨਹੀਂ ਕੀਤਾ, ਲੋਕ ਤੰਗ ਕੀਤੇ, ਬੇਰੁਜ਼ਗਾਰ ਤਾਂ ਕੁੱਟੇ ਉਹਨੇ, ਕਿਸਾਨਾਂ ਮਜ਼ਦੂਰਾਂ ਦੇ ਉੱਤੇ ਲਾਠੀਆਂ ਭਰਾਈਆਂ। ਦੂਸਰੇ ਪਾਸੇ ਭਾਜਪਾ ਦੀ ਮੋਦੀ ਸਰਕਾਰ, ਪਰ ਸੰਯੁਕਤ ਅਕਾਲੀ ਦਲ ਜਿਹੜਾ ਅਕਾਲੀ ਦਲ ਤੋਂ ਵੱਖਰਾ ਹੋਇਆ, ਲੋਕਾਂ ਨੂੰ ਲੱਗਦਾ ਸੀ ਵੀ ਜਿਹੜਾ ਅਕਾਲੀ ਦਲ ਨੇ ਜਿਹੜੇ ਕੰਮ ਕੀਤੇ ਉਹਨਾਂ ਨਾਰਾਜ਼ ਹੋ ਕੇ ਕੀਤੇ, ਪਰ ਹੁਣ ਇਹ ਜਗਜਾਰ ਹੋ ਗਈ ਕਿ ਕੁਰਸੀ ਦੀ ਖਾਤਰ ਉਹ ਜਾ ਕੇ ਭਾਜਪਾ ਅਤੇ ਕੈਪਟਨ ਵਾਲੀ ਪਾਰਟੀ ਦੇ ਨਾਲ ਜੁੜਦੇ ਨੇ। ਇਹ ਸਾਰੇ ਸਮੀਕਰਨ ਨੂੰ ਤੁਸੀਂ ਕਿਵੇਂ ਦੇਖਦੇ? ਦੇਖੋ ਤੁਸੀਂ ਆਪ ਹੀ ਇਹ ਗੱਲ ਦੱਸਤੀ ਕਹਿਤੀ, ਇਹਨਾਂ ਦਾ ਇੱਕ ਨਕਾਤੀ ਪ੍ਰੋਗਰਾਮ ਹੈ ਵੱਡੇ ਢੀਂਡਸਾ ਸਾਹਿਬ ਦਾ ਵੀ ਰਿਹਾ ਵੀ ਮੁੰਡਾ ਜਿੱਤ ਜੇ ਸਾਰੀ ਦੁਨੀਆ ਮਰ ਜੇ ਜੀ। ਸ਼੍ਰੋਮਣੀ ਅਕਾਲੀ ਦਲ ਜਦੋਂ 1985 ਦੇ ਵਿੱਚ ਬਰਨਾਲਾ ਸਾਹਿਬ ਮੁੱਖ ਮੰਤਰੀ ਅਤੇ ਬਰਨਾਲਾ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਥੇ, 10 ਸੀਟਾਂ ਜ਼ਿਲ੍ਹੇ ਸੰਗਰੂਰ ਦੀਆਂ ਹੋਇਆ ਕਰਦੀਆਂ, ਔਰ 10 ਦੀਆਂ 10 ਸੀਟਾਂ 'ਤੇ ਸ਼੍ਰੋਮਣੀ ਅਕਾਲੀ ਦਲ ਕਾਬਜ਼ ਹੁੰਦਾ ਸੀ। ਜਦੋਂ ਬਾਗਡੋਰ ਇਹਨਾਂ ਦੇ ਹੱਥਾਂ ਦੇ ਵਿੱਚ ਆ ਗਈ, ਅੱਜ 1 ਸੀਟ ਤਾਂ ਅਕਾਲੀ ਦਲ ਲੱਭਿਆ, 9 ਦੀਆਂ 9 ਸੀਟਾਂ ਵਿਰੋਧੀ ਦਲ ਲੱਭੇ। ਇਹਨਾਂ ਦਾ ਤਾਂ ਇੱਕ ਨਕਾਤੀ ਪ੍ਰੋਗਰਾਮ ਰਿਹਾ ਕਿ ਕਿਸੇ ਤਰ੍ਹਾਂ ਜਿੱਤ ਜਾਈਏ। ਇਹਨਾਂ ਨੂੰ ਕੋਈ ਮਤਲਬ ਨਹੀਂ, ਜਿਵੇਂ ਤੁਸੀਂ ਮੈਂ ਪਹਿਲਾਂ ਬੇਨਤੀ ਕਰ ਰਿਹਾ ਸੀ
ਇਹਨਾਂ ਨੂੰ ਲੋਕਲ ਇਲੈਕਸ਼ਨ ਤੋਂ ਕੋਈ ਮਤਲਬ ਨਹੀਂ, ਜਿਵੇਂ ਨਗਰ ਕੌਂਸਲ ਦੀ ਗੱਲ ਕੀਤੀ, ਇਹਨਾਂ ਨੇ ਕੋਈ ਬੰਦੇ ਨਹੀਂ ਖੜੇ ਕੀਤੇ, ਕਿਉਂ ਇਹਨਾਂ ਨੂੰ ਤਾਂ ਆਪਦੇ ਇਲੈਕਸ਼ਨ ਦਾ ਕਿ ਆਪਾਂ ਇਲੈਕਸ਼ਨ ਜਿੱਤ ਜੀ, ਆਪਾਂ ਨੇ ਕਹਿ ਲੈਣਾ ਲੋਕ ਲੜੀ ਜਾਂਦੇ ਨੇ ਲੜੀ ਜਾਣ, ਕੁਛ ਹੋਈ ਜਾਵੇ। ਇਸੇ ਤਰ੍ਹਾਂ ਹੁਣ ਪਹਿਲਾਂ ਆਮ ਆਦਮੀ ਪਾਰਟੀ ਲਵੇ ਫਿਰਦੇ ਰਹੇ, ਤੁਸੀਂ ਸਾਰਾ ਮੀਡੀਆ ਦੇ ਵਿੱਚ ਦੇਖਿਆ, ਅਖਬਾਰਾਂ ਦੇ ਵਿੱਚ ਦੇਖਿਆ, ਆ ਵੀ ਗਿਆ ਜੀ ਢੀਂਡਸਾ ਸਾਹਿਬ ਦਾ ਵੀ ਸਾਡਾ ਸਮਝੌਤਾ ਹੋ ਰਿਹਾ। ਇਹ ਉੱਥੇ ਦੇਖਦੇ ਨੇ ਹਰ ਚੀਜ਼ ਵੀ ਕਿੱਥੇ ਸਾਡਾ ਫਾਇਦਾ ਕਿੱਥੇ ਹੁੰਦਾ, ਜੀ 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 ਆਪਣੇ ਫਾਇਦੇ ਨੂੰ ਅੱਗੇ ਲੈ ਕੇ ਚੱਲਦੇ ਆ। ਆਮ ਆਦਮੀ ਨਾਲ ਨਹੀਂ ਗੱਲ ਬਣ ਸਕੀ, ਹੁਣ ਜਾ ਕੇ ਉੱਥੇ ਬੈਠ ਗਏ, ਉੱਥੇ ਬੈਠ ਕੇ ਕੋਈ ਇਹਨਾਂ ਨੂੰ ਮਤਲਬ ਨਹੀਂ, ਕਿਤੇ ਪਤਾ ਨਹੀਂ ਹੁਣ ਲੋਕ ਕਹੀ ਜਾਂਦੇ ਨੇ ਸੱਚਾ ਜਾਣੇ ਝੂਠਾ ਰਾਜ ਸਭਾ ਦੀ ਹਾਂ ਕਰਾਈ ਆ ਜਾਣੇ ਕੀ ਕਰਾਇਆ, ਇਹ ਤਾਂ ਆਪਦੇ ਫਾਇਦੇ ਦੀ ਗੱਲ ਸੋਚਦੇ ਨੇ, ਇਹਨਾਂ ਨੂੰ ਕੋਈ ਮਤਲਬ ਨਹੀਂ ਕਿਸੇ ਗੱਲ ਦਾ। ਇਹਨਾਂ ਨੇ ਜਿਹੜਾ ਹਲਕੇ ਲਹਿਰੇ ਦੇ ਵਿੱਚ ਪੈਸੇ ਪੂਸੇ ਵੀ ਵੰਡੇ ਤੇ ਪਿਛਲੇ 2017 ਦੇ ਵਿੱਚ, ਉਹ ਸਿਰਫ ਤੇ ਸਿਰਫ ਵੋਟਾਂ ਲੈਣ ਲਈ ਵੰਡੇ ਸੀ। ਉਦੋਂ ਪਹਿਲਾਂ ਵੱਡੇ ਢੀਂਡਸਾ ਸਾਹਿਬ ਨੂੰ ਵੋਟਾਂ ਪਾਈਆਂ ਸੀ 2 ਵਾਰੀ ਪਾਰਲੀਮੈਂਟ ਦੇ ਵਿੱਚ, ਉਦੋਂ ਕਿੱਥੇ ਵੰਡੇ ਦੇ ਪੈਸੇ, ਕੋਈ ਪੈਸਾ ਨਹੀਂ ਦਿੱਤਾ ਸੀ। ਆਖਰੀ ਸਵਾਲ, ਭਗਵੰਤ ਮਾਨ ਨੂੰ ਮੁੱਖ ਮੰਤਰੀ ਐਲਾਨਿਆ, ਇਸ ਕਰਕੇ ਤੁਸੀਂ ਤੇ ਕਿਸ ਨਜ਼ਰੀਏ ਨਾਲ ਦੇਖਦੇ ਹੋ? ਲੋਕ ਚਰਚਾਵਾਂ ਨੇ ਅਲੱਗ ਅਲੱਗ ਤਰ੍ਹਾਂ ਦੀਆਂ, ਲੋਕ ਅਲੱਗ ਅਲੱਗ ਤਰੀਕੇ ਨਾਲ ਸੋਚਦੇ ਨੇ। ਇੱਕ ਤਾਂ ਇਹ ਹੈ ਵੀ ਪ੍ਰਚਾਰ ਕੀਤਾ ਗਿਆ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਕੇਜਰੀਵਾਲ ਨੂੰ, ਕਿ ਕੇਜਰੀਵਾਲ ਖੁਦ ਆਉਣਾ ਚਾਹੁੰਦੇ ਸੀ। ਜਦੋਂ ਲੋਕ ਰੋਹ ਪਤਾ ਲੱਗਿਆ ਵੀ ਨਹੀਂ ਕਿ ਭਗਵੰਤ ਮਾਨ ਹੀ ਸਾਨੂੰ ਮੁੱਖ ਮੰਤਰੀ ਚਾਹੀਦੇ, ਲੋਕਾਂ ਨੂੰ ਦੇਖਦੇ ਹੋਏ ਹੀ ਮੁੱਖ ਮੰਤਰੀ ਲਿਆਂਦਾ ਗਿਆ, ਕੀ ਸਿਆਸਤ ਹੈਗੀ ਸੀ ਜਾਂ ਤੁਸੀਂ ਕੀ ਸੋਚਦੇ ਹੋ ਇਸ ਬਾਰੇ? ਸਭ ਗਲਤ ਗੱਲਾਂ ਨੇ। ਕੇਜਰੀਵਾਲ ਜੀ ਮੁੱਖ ਮੰਤਰੀ ਦਾ ਜੇ ਉਹਨਾਂ ਨੂੰ ਕੋਈ ਲਾਲਚ ਹੁੰਦਾ, ਤੁਸੀਂ ਦਿੱਲੀ ਦੇ ਵਿੱਚ ਮੁੱਖ ਮੰਤਰੀ ਨੇ ਕੋਈ ਮਹਿਕਮਾ ਨਹੀਂ ਰੱਖਿਆ ਹੋਇਆ ਜੀ, ਸਾਰਾ ਲੋਕਾਂ ਨੂੰ ਸਮਾਇਆ ਹੋਇਆ, ਉਹ ਤਾਂ ਨਿਰਸਵਾਰਥ ਸੇਵਾ ਕਰਨਾ ਚਾਹੁੰਦੇ ਆ। ਜੇ ਹੁਣ ਇਹ ਤਾਂ ਪਾਰਟੀ ਸੁਪਰੀਮੋ ਦਾ ਰਾਈਟ ਹੈ ਕਿ ਕਿਸੇ ਵੀ ਸਮੇਂ ਜਦੋਂ ਉਹਨੂੰ ਉਚਿਤ ਲੱਗੇ ਸਮਾਂ ਮੈਂ ਕੈਂਡੀਡੇਟ ਡਿਕਲੇਅਰ ਕਰ ਦਾਂਗਾ। ਹੁਣ ਤਾਂ ਇਹੀ ਗੱਲ ਕਹੀ ਸੀ ਪਹਿਲੇ ਦਿਨ, ਕੈਂਡੀਡੇਟ ਡਿਕਲੇਅਰ ਕਰਤਾ, ਨਾਲੇ ਭਗਵੰਤ ਮਾਨ ਦਾ ਇੱਕ ਪੱਖ ਲੋਕਾਂ ਦੇ ਸਾਹਮਣੇ ਰੱਖਿਆ ਜਾਂਦਾ ਜੀ। 3 ਵਜੇ ਸਵੇਰੇ ਉੱਠਦਾ, 3 ਵਜੇ ਤੋਂ 6 ਵਜੇ ਤੱਕ ਜਿਹੜੀਆਂ 4 ਗੇਮਾਂ ਨੇ ਵਰਲਡ ਲੈਵਲ 'ਤੇ, ਉਹਨੂੰ ਕਿਸੇ ਨੂੰ ਪੁੱਛ ਲਓ ਕਿਹੜੇ ਸੰਨ ਦੇ ਵਿੱਚ ਕਿਹੜਾ ਮੈਚ ਕਿਹੜੀ ਪਾਰਟੀ ਜਿੱਤੀ ਤੀ, ਕਿਹੜੇ ਪਲੇਅਰ ਨੇ, ਇਕੱਲੇ ਇਕੱਲੇ ਦਾ ਨਾਂ ਜਾਣਦਾ। 3 ਘੰਟੇ ਸਵੇਰੇ ਪੂਰੇ ਉਸ 'ਤੇ ਲਾਉਂਦਾ, ਉਹ ਪੱਖ ਦਾ ਕੋਈ ਉਜਾਗਰ ਨਹੀਂ ਕਰਦਾ। ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਜੀ ਕਹਿ ਰਹੇ ਲੋਕਾਂ ਨੂੰ, ਕਹਿੰਦੇ ਵੀ ਇੱਕ ਵਾਰੀ 5 ਸਾਲ ਸਾਨੂੰ ਮੌਕਾ ਦੇ ਦਿਓ। ਇਸ ਗੱਲ 'ਤੇ ਵਰਿੰਦਰ ਗੋਇਲ ਕਿੰਨੇ ਖਰੇ ਉਤਰਨਗੇ, ਜੇ ਤੁਸੀਂ MLA ਬਣ ਜਾਂਦੇ ਹੋ ਕੀ ਲੋਕਾਂ ਦੇ ਸਵਾਲ ਉਸੇ ਤਰ੍ਹਾਂ? ਅੱਜ ਕਾਂਗਰਸ ਦੇ ਲੀਡਰ ਸਾਡੇ, ਜਦੋਂ ਅਸੀਂ ਬਰਾਡੇ ਹਲਕੇ ਦੀ ਗੱਲ ਕਰਦੇ ਹਾਂ ਮਾਨਸਾ, ਲੋਕ ਸਵਾਲ ਪੁੱਛਦੇ ਨੇ ਅਤੇ ਸਵਾਲਾਂ ਤੋਂ ਭੱਜ ਰਹੇ ਨੇ, ਕਿਤੇ ਇਹ ਤਾਂ ਨਹੀਂ ਹੋਊਗਾ ਕਿ ਵਰਿੰਦਰ ਗੋਇਲ ਕੱਲ੍ਹ ਨੂੰ ਸਵਾਲਾਂ ਤੋਂ ਭੱਜਣਗੇ ਅਤੇ ਲੋਕਾਂ ਦੇ ਅੱਖਾਂ ਚੱਕ ਮੈਂ ਗੱਲ ਨਹੀਂ ਕਰ ਪਾਉਣਗੇ? ਵਰਿੰਦਰ ਵਕੀਲ ਜੇ 5 ਸਾਲ ਸੇਵਾ ਨਹੀਂ ਕਰ ਸਕਿਆ ਜੀ ਤਾਂ ਅਗਲਾ ਇਲੈਕਸ਼ਨ ਨਹੀਂ ਲੜੂਗਾ ਜੀ, ਪਰ ਪਿਛਲਾ 30 ਸਾਲ ਦਾ ਇਤਿਹਾਸ ਹੈ, ਮੈਂ 30 ਸਾਲ 'ਚ ਵੋਟ ਤਾਂ ਨਹੀਂ ਲਈ ਕਦੇ। 1992 ਤੋਂ ਬਾਅਦ 2022 ਹੋ ਗਿਆ, ਮੈਂ ਕੋਈ ਵੋਟ ਤਾਂ ਨਹੀਂ ਲਈ ਕਿਸੇ ਜੀ ਜੀ ਜੀ, ਪਰ ਮੈਨੂੰ 30 ਸਾਲਾਂ ਦੇ ਵਿੱਚ ਕੋਈ ਬੰਦਾ ਇਹ ਨਹੀਂ ਕਹਿ ਸਕਦਾ ਜੋ ਮੇਰੀ ਸਮਰੱਥਾ ਹੈਗੀ ਹੈ ਮੈਂ ਉਸ ਮੁਤਾਬਕ ਲੋਕਾਂ ਦੇ ਕੰਮ ਨਾ ਆਇਆ ਹੋਵਾਂ। ਇਸੇ ਕਰਕੇ ਅੱਜ ਪੂਰੇ ਹਲਕੇ ਦੇ ਵਿੱਚ ਸਾਰੇ ਲੋਕਾਂ ਦਾ ਮਨ ਬਣਿਆ ਹੋਇਆ ਵੀ ਵਰਿੰਦਰ ਵਕੀਲ ਸਾਡੇ ਕੰਮ ਆਉਂਦਾ ਰਿਹਾ, ਸਾਨੂੰ ਪੂਰਨ ਵਿਸ਼ਵਾਸ ਹੈ ਕੰਮ ਆਊਗਾ। ਬਾਕੀ ਜੇ ਅਸੀਂ ਕੇਜਰੀਵਾਲ ਜੀ ਦੀ ਪਾਰਟੀ ਦੇ ਨਾਲ ਜੁੜੇ ਹਾਂ, ਕੇਜਰੀਵਾਲ ਇੱਕ ਐਸਾ ਸਿਆਸਤਦਾਨ ਹੈ ਪੂਰੇ ਹਿੰਦੁਸਤਾਨ ਦੇ ਵਿੱਚ, 5 ਸਾਲ ਦਿੱਲੀ ਦੇ ਵਿੱਚ ਰਾਜ ਰਿਹਾ, 5 ਸਾਲਾਂ ਬਾਅਦ ਜਦੋਂ ਚੋਣ ਦੀ ਗੱਲ ਆਈ ਉਹਨਾਂ ਨੇ ਇੱਕੋ ਹੀ ਗੱਲ ਹੱਥ ਖੜਾ ਕਰਕੇ ਕਹੀ ਤੀ ਵੀ ਜੇ ਤਾਂ ਮੈਂ ਪਿਛਲੇ 5 ਸਾਲਾਂ 'ਚ ਕੰਮ ਕੀਤੇ ਨੇ ਤਾਂ ਵੋਟ ਮੈਨੂੰ ਪਾ ਦਿਓ, ਨਹੀਂ ਕੰਮ ਕੀਤੇ ਮੈਨੂੰ ਵੋਟ ਨਾ ਪਾਈਓ। ਇਹੀ ਧਾਰਨਾ ਅਸੀਂ ਲੈ ਕੇ ਚੱਲਾਂਗੇ ਜੀ ਜੀ, 5 ਸਾਲ ਤੱਕ ਲੋਕਾਂ ਦੇ ਕੰਮ ਆਵਾਂਗੇ। ਪਹਿਲਾਂ 30 ਸਾਲ ਕੰਮ ਆਏ ਹਾਂ, ਜੇ ਲੋਕਾਂ ਦੀਆਂ ਆਸਾਂ 'ਤੇ ਖਰੇ ਨਹੀਂ ਉਤਰ ਸਕੇ ਜੀ ਜੀ ਤਾਂ ਅਸੀਂ ਇਲੈਕਸ਼ਨ ਨਹੀਂ ਲੜਾਂਗੇ। ਆਮ ਆਦਮੀ ਪਾਰਟੀ ਦੇ ਐਡਵੋਕੇਟ ਵਰਿੰਦਰ ਗੋਇਲ ਜੀ ਨੂੰ ਸੁਣਿਆ। ਦੇਖਣਾ ਹੋਇਆ ਕਿ ਲਹਿਰਾ ਹਲਕੇ ਦੇ ਵਿੱਚ ਜਿੱਥੇ ਵਰਿੰਦਰ ਗੋਇਲ ਦੀ ਚੋਣ ਲੜ ਰਹੇ ਨੇ ਤਾਂ ਉਹਨਾਂ ਦੇ ਦੂਸਰੇ ਵਿਰੋਧੀ ਪਾਰਟੀ ਵੀ ਕੋਈ ਘੱਟ ਨਹੀਂ ਕਹਾਉਂਦੇ, ਮੰਤਰੀ, ਵਿੱਤ ਮੰਤਰੀ ਅਤੇ ਮੁੱਖ ਮੰਤਰੀ ਰਹੇ ਨੇ। ਦੇਖਣਾ ਹੋਇਆ ਕਿ ਲਹਿਰੇ ਹਲਕੇ ਦੇ ਲੋਕ ਆਮ ਆਦਮੀ ਪਾਰਟੀ ਦੇ ਵਰਿੰਦਰ ਗੋਇਲ ਨੂੰ ਕਿੰਨਾ ਕੁ ਸਵੀਕਾਰ ਕਰਦੇ ਨੇ, ਇਹ ਸਮਾਂ ਦੱਸੇਗਾ। ਸੋ ਬਣੇ ਰਹੋ ਸਿਰਲੇਖ ਦੇ ਨਾਲ।